ਜਲੰਧਰ ਜਵਾਨ ਧੀ ਨਾਲੋਂ ਘਰੇ ਬੈਠੇ ਛੜੇ ਪੁੱਤ ਦਾ ਦੁੱਖ ਬਾਲਾ ਵੱਡਾ ਹੁੰਦਾ। ਓਏ 45 ਕੁੱਕੜ ਸੀ ਮੇਰੇ ਕੋਲ, 8 ਰਹਿ ਗਏ, 37 ਖਵਾਤੇ ਤੇਰੇ ਵੇਖਣ ਵਾਲਿਆਂ ਨੂੰ। ਉੱਤੋਂ ਪਿੰਡ ਵਾਲੇ ਨੀ ਟਿੱਚਰਾਂ ਕਰਨ ਨੂੰ ਹਟਦੇ। ਸਤਿ ਸ੍ਰੀ ਅਕਾਲ ਤਾਈ, ਕੀ ਹਾਲ ਹੈ? ਰਹਿਣ ਦੇ ਵੀ ਤੂੰ ਹਾਲ ਚਾਲ ਪੁੱਛਣ ਨੂੰ, ਐਵੇਂ ਪਿੰਡ 'ਚ ਗੱਲ ਉੱਡ ਜੂ। ਉਹ ਤੂੰ ਉਮਰ ਦੇਖ ਲੈ ਆਪਣੀ ਤਾਈ, ਛੜੇ ਬੰਦੇ ਦਾ ਕੀ ਵਸਾ, ਭੁੱਖਾ ਕਿਹੜੀ ਬੇਹੀ ਮਿੱਸੀ ਦੇਖਦਾ। ਤੇ ਮੈਂ ਵਿਚੋਲੇ ਕਿੱਡੇ ਮਿਹਨ ਕਰੇ ਹੋਏ ਸੀ। ਇਹ ਹੈ ਕਾਕਾ, ਆਪ ਦਾ ਕੰਮ ਹੈ ਫੋਟੋਆਂ ਦਾ। ਜਲੰਧਰ, ਮੇਰਾ ਦਾਦਾ ਕਹਿੰਦਾ ਹੁੰਦਾ ਸੀ, ਜਿਹੜੇ ਦਰਵਾਜ਼ੇ ਨੂੰ ਖੋਲਣ ਵਾਸਤੇ ਤੁਸੀਂ ਧੱਕੇ ਲੱਤਾਂ ਠੁੱਡੇ ਮਾਰਦੇ ਹੋ ਨਾ, ਹੋ ਸਕਦਾ ਹੈ ਉਹ ਦਰਵਾਜ਼ਾ ਖਿੱਚਣ ਤੇ ਖੁੱਲਣਾ ਹੋਵੇ। ਮੇਰੀ ਸਾਲੀ ਲਿਖੀ ਵੀ ਲਵ ਮੈਰਿਜ ਸੀ। ਕਈ ਲੋਕ ਵਿਆਹ ਨੂੰ ਫੰਦਾ ਸਮਝਦੇ ਆ, ਪਰ ਉਹ ਵਿਚਾਰਿਆਂ ਨੂੰ ਕੀ ਪਤਾ ਕਿ ਵਿਆਹ ਇੱਕ ਖੂਬਸੂਰਤ ਅਹਿਸਾਸ ਹੈ, ਦੋ ਰੂਹਾਂ ਦਾ ਮੇਲ। ਹੁਣ ਦੂਜੀ ਰੂਹ ਮਿਲੇ ਤਾਂ ਹੀ ਫਿਰ ਗੱਲ ਬਣਦੀ ਹੈ ਨਾ ਜੀ। ਹੁਣ ਕੱਲੀ ਰੂਹ ਆਪਸ ਚ ਮਤਲਬ ਕਿੰਨੇ ਕੁ ਲਪੇਟੇ ਪਾਲਵੇ ਜੀ। ਉਸਤਾਦ, ਤੈਨੂੰ ਕੋਈ ਸ਼ਾਂਤਰੇ ਦੀ ਗੋਲੀ ਨਹੀਂ ਫੜਾਉਂਦਾ, ਤੂੰ ਕਹਿ ਰਹੀ ਸ਼ਿਲਕ ਡੈਰੀ ਮਿਲਕ ਭਾਲ ਦੇ। ਇਹ ਰੱਬ ਨੇ ਮੇਰੇ ਕਰਮਾਂ ਨੂੰ ਛੱਡੀ ਆ, ਹੁਣ ਟੱਕਰਿਆ ਹਾਣ ਨੂੰ ਹਾਣੀ, ਇਹ ਛੜੀ ਤੇ ਮੈਂ ਛੜਾ। ਮੇਰਾ ਜੀ ਕਰਦਾ ਕਨਾ ਆਪਣਾ ਇੱਕੋ ਹੀ ਤੌਲੀਆ ਹੋਵੇ, ਇੱਕੋ ਹੀ ਆਪਣਾ ਬਰੱਸ਼ ਹੋਵੇ। ਮੈਂ ਸਬਜ਼ੀ ਕੱਟਾਂ ਤੇ ਤੂੰ ਰੋਟੀਆਂ ਬਣਾਵੇਂ। ਮੈਨੂੰ ਨਾ ਕੁਛ ਵੀ ਬਣਾਉਣਾ ਨਹੀਂ ਆਉਂਦਾ, ਰਾਤ ਨੂੰ ਮੈਂ ਸੈਲਡ ਖਾਣੀ। ਮੇਰੇ ਸਾਲੇ ਦਾ ਬੜਾ ਸਬਜ਼ ਬਾਗ ਦਿਖਾ ਕੇ ਗਿਆ ਸੀ, ਇਹਦੋਂ ਚੰਗਾ ਕੁੜੀ ਹੁੰਦਾ ਨੂੰ ਵਿਆਹ ਕੇ ਦਫਾ ਕਰਦਾ। ਤਕੜੀਆਂ ਭਰਜਾਈ, ਮੈਂ ਬਿਲਕੁਲ ਠੀਕ ਆ। ਚਾਹ ਬਣਾਵਾਂ ਕਿ ਦੁੱਧ ਪੀਓ? ਹਰ ਤੈਨੂੰ ਮੈਂ ਖਿਲਾਉਣਾ ਜਲੇਬੀਆਂ। ਗੁੱਡ ਨਾਈਟ। ਤੈਨੂੰ ਦਿਆਂ ਬੀਅਰ ਬਾਰ ਖੋਲ ਕੇ ਮੈਂ। ਬੁੜੀ ਦੀ ਲਾਈਫ 'ਚ ਬੰਦੇ ਦੀ ਉਨੀ ਜ਼ਰੂਰਤ ਹੈ ਜਿੰਨੀ ਮੱਛੀ ਨੂੰ ਸਾਈਕਲ ਦੀ, ਤੇ ਬੰਦੇ ਦੀ ਲਾਈਫ 'ਚ ਵੀ ਬੁੜੀ ਦੀ ਓਨੀ ਜ਼ਰੂਰਤ ਹੈ ਜਿੰਨੀ ਡੱਡੂ ਨੂੰ ਰਜਾਈ ਦੀ। ਉਹ ਸਾਰੇ ਰਿਸ਼ਤੇ ਰੱਬ ਨੇ ਆਪ ਬਣਾ ਕੇ ਭੇਜਿਆ ਜਿਨ੍ਹਾਂ ਦੀ ਲੋੜ ਸੀ, ਆਹ ਪਤੀ ਪਤਨੀ ਵਾਲੇ ਦੀ ਲੋੜ ਥੋੜੋ ਸੀ, ਇਹ ਸਿਆਪਾ ਅਸੀਂ ਆਪ ਗਲ ਪਾਇਆ। ਉਹ ਕਦੇ ਜਾਨਵਰ ਵਿਆਹ ਕਰਾਉਂਦੇ ਦੇਖੇ ਹੈ? ਆਹ ਧਰਤੀ ਫੀਮੇਲ ਹੈ ਤੇ ਉਹ ਆਸਮਾਨ ਮੇਲ ਹੈ, ਰੱਬ ਨੇ ਕਿੱਡੀ ਦੂਰ ਦੂਰ ਚੱਕ ਕੇ ਮਾਰੇ। ਉਹ ਅੱਜ ਕੱਲ 35-40% ਲੋਕ ਜਪਾਨ ਦੇ ਵਿੱਚ ਵਿਆਹ ਨਹੀਂ ਕਰਾ ਰਹੇ। ਤੂੰ ਖੁਸ਼ ਹੋ, ਤੇਰਾ ਮੁੰਡਾ ਜਪਾਨੀਆਂ ਦੀ ਸੋਚ ਰੱਖਦਾ। ਅੱਖਾਂ ਵਿੱਚ ਲਿਖੀ ਆ ਆਜ਼ਾਦੀ ਜੱਟ ਦੇ ਜੀ ਨਜ਼ਾਰੇ ਬੜੇ ਨੇ। ਅੱਖਾਂ ਵਿੱਚ ਲਿਖੀ ਆ ਆਜ਼ਾਦੀ ਜੱਟ ਦੇ ਜੀ ਨਜ਼ਾਰੇ ਬੜੇ ਨੇ। ਉਹ ਬਾਬੇ ਵੱਲੋਂ ਸਾਰਿਆਂ ਤੇ ਫੁੱਲ ਕਿਰਪਾ ਹੋ ਜਿੰਨੇ ਵੀਰ ਛੜੇ ਨੇ। ਅੱਖਾਂ ਵਿੱਚ ਲਿਖੀ ਆ ਆਜ਼ਾਦੀ ਜੱਟ ਦੇ ਜੀ ਨਜ਼ਾਰੇ ਬੜੇ ਨੇ। ਉਹ ਜਿੰਨੇ ਵੀਰ ਛੜੇ ਨੇ, ਉਹ ਮੈਂ ਕਿਹਾ ਵੀਰ ਛੜੇ ਨੇ। ਮਾਤਾ ਪੋਤਾ ਹੋਇਆ ਤੇਰੇ, ਦੇ ਦਾਦੀ ਨੂੰ ਪਿਆਰ। ਮੇਰੇ ਸਾਰੇ ਲੀੜੇ ਝੋਤੇ। ਮੈਂ ਕਿਹਾ ਵੀਰੇ ਕੁੱਤਾ ਹੋਵੇ ਜਿਹੜਾ ਵਿਆਹ ਕਰਾਵੇ।